एक किचन वाडा जा की बड़ा करी यानी ओ तुझे वीडियो फोन ते बोल रहे हो, बनाया मेरा ना ध्यान है देखा तो मैंने पता ही नहीं लगा। लो जी गल पे कर देने नहीं की बनाया था लाके की बनाया था हरे पिंडी का की बनाना होता है नहीं मतलब इन्हें बरीक काट के की बनाया यार दिखावांगे ना बरीक पिंडियां भी बन दिया ने नाले ना वो पूजा नरूला ना जेडी कहती आंटी जी हूं तो पिंडियां इनिया हो गया पक गई ने ले असि पक्कन देने देखो हाँ लश ग्रीन वो भी है पूरे 7 दिन हो गए ने मेरे को प्या ठीक है तो उवे दी उवे पईयां होईयां ने पूजा जी देख लो बाकी भी सारे ते बनावांगी है मैं अज बहुत नवे तरीके दे नाल नवीं पिंडियां ते कुछ होर भी बना रही हूं। अच्छा लो जी हुण मैं आ गई हां किचन दे विच पहला झूठी मूठी मेरी खिच खिच के उत्ते फोटो दिखा रही थी हद हो गई है के चलो फिर कोई गल नहीं ना, मैं भी पुठी हां मैं कड़ी सीधी हां ना ना बिल्कुल ही सीधी जलेबी वांग मैं तो जलेबी वर्गी सीधी हां मैं जलेबी वर्गी सीधी हां लो जी पाना तो हैगा जे कटा ली इन्होंने मेरे को पिंडी तो हूँ देखो मैं पा रही हाँ देसी घ्यो सब का प्यो अच्छा देसी घ्यो सब का प्यो इनू मैं पा लिया ते एना मैं मेथी तोड़ के घरों लियाई हाँ वाह वाह देखो थोड़ी जी मेथी है हो गई है गमलियां दे विच लगी हुई है तोड़ के लियाई हाँ इना मैं टिप देना इन्होंने कहना आंटी कटदे दे भिंडी पे सी ते भिंडी च मेथी पानी जे हाँ। ना बिल्कुल नहीं पानी कतई नहीं पानी मैं भिंडी च मेथी हाँ, पर मेथी दा एक टिप जरूर दसना भी मेथी जड़ी है इनू ना पहला ना पौने नाल सुका लो अच्छा ठीक है सुका के ते इनू एदे विच ना तड़क लो ते मेथी जड़ी है क्रिस्पी हो जांदी है हुण तुसी कहोगे भी ये क्रिस्पी कादे वास्ते करनी है हाँ क्रिस्पी मेथी जड़ी है ओ मैं जिदे वास्ते कर रही हाँ अजे मैं डिस्कलोज ही नहीं किता कर दिया उन्हें भुन लैंदी है क्यों हाँ ये देखो ये जो मेथी असी इदा घ्यो दे विच पा लैने ना ये हो जाती है क्रिस्पी अज तक कर लें जलानी थोड़ी है ये जी क्रिस्पी मेथी नूं कढ लैने तो फिर तुहानूं डिस्कलोज कर देंगे भी असी बना की रहे लो जी कर दें डिस्कलोज भी बना की रही कट्टी भिंडी भी बना पनीर रही है बना पनीर रही हाँ पर बनावांगी भिंडी भी कोई गल नहीं बनेगा बहुत स्पेशल वाला पनीर जड़ा देखन च इन्ना खूबसूरत होएगा कि जड़ा खाएगा देखे जड़ा देखेगा बागो बाग हो जाएगा तो जड़ा खाएगा उन्हों दे आनंद आ जाएगा लो फिर आप शुरू कर दिता है पनीर बनाना मैं ऑलिव ऑयल पाता है इहदे पैन दे विच ते थोड़ा जा 2 चम्मच पेगा ते इनू गर्म ज़्यादा करना नहीं हुंदा ये जड़ी है इनू ठंडा ही रखना हुंदा वे ते लो फिर जड़ी भिंडी की मैं कटदी पई सां आ गई ओहदी वारी किचन वाड़ा कीता ही किचन वाड़ा इस करके कीता है कि भुल जाओगे तुसी क्रिस्पी जड़ी ओ लाला के उत्ते अच्छा हो जड़ी ओ कहंदे ना ओ हां कुरकुरी कुरकुरी ए कुरकुरी भिंडी नालों ज्यादा स्वाद बनेगी अच्छा अच्छा देख दे जाओ ते एदे विच कुछ टिप भी मैं देंगी देखो जी सोहनी तो बड़ी लग रही है हुण बने अगे की बनेगा की टिप है ये देख लो इधर नाल नाल दो काम ते तो दो मैं ते चार भी कर लेनी हां हैं गल कर दी है चार? मैं चार भी चुल्ले बाल के इत चाह बनती होंगी है इतने कोई होर पैन पिया होंगे तुहानू की पता तुस तो उत्ते बैठ के अखबार पढ़निया ने ना पढ़ी जाओ पनीर बन रहा उहदे वास्ते ना ये लसन ते अदरक थोड़ा जा किता होया वैसे कल्ले अदरक नाल भी ये बहुत स्वाद पनीर बनता है वह भी कभी बना के दिखावांगी ते ये असी लसन ते अदरक हाँ कमाल का भी बनेगा जिन्नू दिया सहेलियां जदों ये कॉलेज पढ़ती सी ना बलजीत उदों आना उन्होंने मैं ना फटाफट मैनू तो यह होंगे भी जो चीज़ सही फटाफट बना दिया बच्चे रोटी खानी होती है मैं आ बनाता पनीर हाँ कहती आंटी उस तो यहोजा कभी खाया ही नहीं
ਮੈਂ ਕਿਹਾ ਬੇਟੇ ਇਹ ਤਾਂ ਸਿੰਪਲ ਹੈਗਾ, ਸਿਰਫ ਟਵਿਸਟ ਹੁੰਦੇ ਨੇ, ਇਹਨਾਂ ਨੂੰ ਭੁੰਨ ਲਿਆ, ਇਹਨੂੰ ਵੀ ਲਓ ਜੀ ਹਿਲਾ ਜੁਲਾ ਕੇ। ਇਹਨਾਂ ਨੂੰ ਇੱਕ ਗੱਲ ਵੇਖਣੀ ਹੁੰਦੀ ਹੈ ਵੀ ਲੇਸ ਤਾਂ ਨਹੀਂ ਬਣ ਰਹੀ। ਵੈਸੇ ਭਿੰਡੀ ਅਸੀਂ ਧੋ ਕੇ ਸੁਕਾ ਕੇ ਪੂੰਝ ਕੇ ਬਣਾਈਏ, ਪਰ ਜੇ ਫਿਰ ਵੀ ਭਿੰਡੀ 'ਚ ਲੇਸ ਬਣੇ ਤਾਂ ਭਿੰਡੀ ਦੇ ਵਿੱਚ ਇਸ ਸਟੇਜ ਦੇ ਉੱਤੇ ਨਿੰਬੂ ਜਾਂ ਮੈਂ ਪਾਉਂਦੀ ਹਾਂ, ਮੇਰੇ 'ਚ ਨਹੀਂ ਬਣੀ ਹੋਈ, ਮੈਂ ਸਿਰਫ ਪਾ ਕੇ ਦਿਖਾਉਣਾ ਵੀ ਇਹ ਅਮਚੂਰ ਪਾ ਦਿਓ ਥੋੜ੍ਹਾ ਜਿਹਾ। ਅੱਛਾ, ਅਤੇ ਭਿੰਡੀ 'ਚ ਲੇਸ ਜਿਹੜੀ ਹੈ ਮਾੜੀ ਮੋਟੀ ਹੋਵੇ ਵੀ ਤਾਂ ਉਹ ਵੀ ਖਤਮ ਹੋ ਜਾਂਦੀ ਹੈ, ਔਰ ਭਿੰਡੀ ਜਿਹੜੀ ਹੈ ਉਹ ਰੜ ਕੇ ਬਣ ਰਹੀ ਹੈ। ਬਹੁਤ ਜ਼ਿਆਦਾ ਤੇਲ ਵੀ ਨਹੀਂ ਪਾਇਆ ਅਤੇ ਦੇਖੋ ਭਿੰਡੀ ਬਹੁਤ ਸਵਾਦ ਵਾਲੀ ਬਣਨ ਲੱਗੀ ਹੈ। ਪਿਆਜ਼ ਅਸੀਂ ਜ਼ਿਆਦਾ ਨਹੀਂ ਭੁੰਨਣਾ, ਕੱਚੇ ਕੱਚੇ ਦੇ ਰੱਖਣੇ, ਬਹੁਤ ਕੱਚੇ ਨਹੀਂ ਹੈ, ਥੋੜ੍ਹੇ ਜਿਹੇ ਹੋ ਚੁੱਕੇ ਹੈ, ਮੈਂ ਆਹਿਸਤਾ ਕਰ ਦਿੱਤੀ ਹੈ। ਅਤੇ ਇਹਦੇ ਵਿੱਚ ਅਸੀਂ ਨਾ ਜ਼ਰਾ ਕੁ ਹਲਦੀ ਪਾਉਣੀ ਹੈ, ਜ਼ਰਾ ਕੁ ਗਰਮ ਮਸਾਲਾ ਪਾਉਣਾ ਹੈ, ਥੋੜ੍ਹਾ ਥੋੜ੍ਹਾ ਬਿਲਕੁਲ ਹੀ, ਅਤੇ ਨਮਕ ਵੀ ਪਨੀਰ 'ਚ ਨਾ ਘੱਟ ਪੈਂਦਾ, ਜ਼ਿਆਦਾ ਪਨੀਰ 'ਚ ਨਮਕ ਹੋ ਜਾਵੇ ਤਾਂ ਫਿਰ ਪਨੀਰ ਸਵਾਦ ਨਹੀਂ ਲੱਗਦਾ। ਅਤੇ ਜੀਰਾ ਪਾਊਡਰ ਥੋੜ੍ਹਾ ਜਿਹਾ ਪਾ ਦਿੰਦੇ ਹਾਂ, ਧਨੀਆ ਪਾਊਡਰ ਯੇ ਵੋ, ਲਾਲ ਮਿਰਚ ਨਹੀਂ ਪਾਉਣੀ, ਲਾਲ ਮਿਰਚ ਨਹੀਂ ਇਹਦੇ 'ਚ ਪਾਉਣੀ, ਮੇਰੀ ਸਬਜ਼ੀ ਦਾ ਰੰਗ ਖਰਾਬ ਹੋ ਜਾਏਗਾ ਜੇ ਪਾਈ ਮੈਂ ਲਾਲ ਮਿਰਚ। ਅਤੇ ਇਹ ਜੇ ਪਨੀਰ ਹੈ ਇਹਨੂੰ ਇਹਦੇ ਵਿੱਚ ਪਾ ਦੇਣਾ, ਠੀਕ ਹੈ ਜੀ, ਪਨੀਰ ਪਾ ਤਾ। ਦੇਖੋ ਇਹਨੂੰ ਜਦੋਂ ਅਸੀਂ ਕਰਨਾ ਹਲਕਾ ਜਿਹਾ ਪੀਲਾ ਇਹਨੇ ਹੋ ਜਾਣਾ, ਹੋਇਆ ਕਿ ਨਹੀਂ ਹੋਇਆ, ਬਿਲਕੁਲ ਹੋ ਗਿਆ ਨਾ, ਦੇਖੋ ਕਿਆ ਬਾਤ ਹੈ ਨਾ, ਖਿੜੀ ਖਿੜੀ ਜੀ ਬਹੁਤ ਸੋਹਣੀ ਸਬਜ਼ੀ ਬਣਦੀ ਹੈ। ਅੱਛਾ ਹੁਣ ਕੀ ਕਰਨਾ, ਜਿਹੜਾ ਆਪਾਂ ਮੇਥੀ ਜਿਹੜੀ ਸੀ ਕੱਢੀ ਕ੍ਰਿਸਪੀ ਕਰਕੇ, ਦੇਖੋ ਕਰਚ ਕਰਚ ਕਰ ਰਹੀ ਹੈ, ਇਹਦੇ ਵਾਸਤੇ ਕੱਢੀ ਸੀ, ਬਣ ਗਈ ਨਾ ਗੱਲ, ਲਓ ਇਹ ਮੇਥੀ ਪਾ ਦਿੱਤੀ, ਠੀਕ ਹੈ। ਹੁਣ ਇਹਨੂੰ ਇਹ ਬੜਾ ਰੁੱਸ ਜਾਂਦਾ, ਇਹ ਕਹਿੰਦਾ ਆਪ ਤਾਂ ਖਾਂਦੇ ਹੋ ਮਲਾਈਆਂ ਲੱਸੀਆਂ ਅਤੇ ਮੈਨੂੰ ਨਹੀਂ ਖਵਾਉਂਦੇ, ਮੈਨੂੰ ਐਵੇਂ ਹੀ, ਫਿਰ ਇਹਦੇ ਵਿੱਚ ਨਾ ਮੈਂ ਇਹਨੂੰ ਇੱਕ ਮਲਾਈ ਦੇ ਚਮਚੇ ਨਾਲ ਨਾ ਚੁੱਪੜ ਦੇ ਖੁਸ਼ ਕਰ ਦਿੰਦੀ, ਖੁਸ਼ ਕਰ ਦਿੰਦੀ ਇਹਨੂੰ, ਖਾ ਭਾਈ ਕਿਉਂ ਸਾਨੂੰ ਐਵੇਂ ਕੋਸਦਾ ਫਿਰਦਾ ਵੇ। ਮੈਂ ਇਹਦੇ ਵਿੱਚ ਇੱਕ ਚਮਚ ਮਲਾਈ ਪਾ ਕੇ ਉਹ ਤਾਂ ਨਹੀਂ ਹਿਲਾਉਣਾ ਲੂਣਾ ਕੁਛ ਨਹੀਂ ਕਰਨਾ, ਧਨੀਆ ਵੀ ਨਹੀਂ ਪਾਉਣਾ ਇਹਦੇ 'ਚ, ਮਿੱਠੀ ਜੂ ਪਾਤੀ ਹੈ ਨਾ, ਓਏ ਹੋਏ ਜਦੋਂ ਇਹਨੇ ਬਣਨਾ ਸਵਾਦ ਤੇ ਗਮ ਬਣ ਜਾਣਾ, ਬਣ ਗਿਆ ਜੇ, ਬਣ ਗਿਆ ਜੀ ਜੀ, ਬੰਦ ਕਰੋ ਬੰਦ ਕਰੋ। ਇੱਕ ਗੱਲ ਦੇਖਣੀ ਚਾਹੀਦੀ ਹੈ ਕਿ ਭਿੰਡੀ ਕੋਈ ਵੀ ਆਪਸ ਦੇ ਵਿੱਚ ਨਾ ਗਲਵੱਕੜੀ ਨਾ ਪਾਏ, ਬਹੁਤ ਧਿਆਨ ਰੱਖਣਾ ਪੈਂਦਾ, ਨਹੀਂ ਤਾਂ ਦੇਖੋ ਨਾ ਇਹ ਤਾਂ ਫਿਰ ਇਹਨਾਂ ਦੀ ਬਦਮਾਸ਼ੀ ਹੋ ਜਾਏਗੀ, ਜੇਕਰ ਇਹ ਗਲਵੱਕੜੀਆਂ ਪਾਉਣਗੀਆਂ ਤਾਂ ਪੁਲਿਸ ਫੜ ਕੇ ਲੈ ਜਾਏਗੀ ਇਹਨਾਂ ਨੂੰ। ਫਿਰ ਸੀ ਮੈਨੂੰ ਨਾ ਕੋਈ ਭਿੰਡੀ ਇੱਕ ਸਾਬਤ ਜੀ ਨਜ਼ਰ ਆਈ ਸੀ, ਅਤੇ ਹੁਣ ਕੋਈ ਨਜ਼ਰ ਆਉਣ ਡੀ ਜੀ ਵਿੱਚ ਪੈ ਨਾ ਗਈ ਹੋਵੇ, ਕੋਈ ਗੱਲ ਅਤੇ ਇਹਨੂੰ ਦੋ ਮਿੰਟ ਹੋਰ ਪਕਾਵਾਂਗੇ, ਜਦੋਂ ਇੰਨੀ ਹੋ ਜਾਏ ਨਾ ਫਿਰ ਮਿਰਚੀ ਪਾਉਣੀ ਹੈ, ਜੇ ਆਪਾਂ ਹਰੀ ਮਿਰਚ ਜੇ ਆਪਾਂ ਪਹਿਲਾਂ ਪਾ ਦਾਂਗੇ ਨਾ ਤਾਂ ਇਹਨੇ ਸੜ ਜਾਣਾ ਮਿਰਚੀ ਨੂੰ, ਸੋ ਇਹਨੂੰ ਇੱਦਾਂ ਹੀ ਅਸੀਂ ਕ੍ਰਿਸਪੀ ਹੋਣ ਦੇਣਾ ਮਿਰਚੀ ਨੂੰ ਵੀ ਅਤੇ ਭਿੰਡੀ ਨੂੰ। ਇਹ ਜੀ ਭਿੰਡੀ ਜਿਹੜੀ ਸ਼ਰਿੰਕ ਹੋ ਕੇ ਅੱਧੀ ਰਹਿ ਗਈ ਹੈ, ਇਹਦੇ 'ਚ ਕੋਈ ਪਿਆਜ਼ ਨਹੀਂ ਹੈ, ਕੋਈ ਅਦਰਕ ਨਹੀਂ ਹੈ, ਕੋਈ ਟਮਾਟਰ ਨਹੀਂ ਹੈ, ਇਹਨੂੰ ਇੱਦਾਂ ਹੀ ਖਾਣਾ, ਭਿੰਡੀ ਦਾ ਹੀ ਸਵਾਦ ਆਏਗਾ, ਭਿੰਡੀ ਹੀ ਖਾਣੀ ਹੈ, ਸਭ ਕੁਝ ਪੈ ਸਕਦਾ ਪਰ ਨਹੀਂ ਪਾਉਣਾ। ਇਹਦੇ ਵਿੱਚ ਜਿਹੜਾ ਕੁ ਅਸੀਂ ਲਾਲ ਮਿਰਚ ਪਾਈਏ ਕਿਉਂਕਿ ਕਰਾਰੀ ਖਾਂਦੇ ਹਾਂ ਤੁਹਾਡੇ ਅੰਕਲ, ਅਤੇ ਮੈਂ ਕਿਹਾ ਪਾ ਦਿੰਦੇ ਹਾਂ, ਆਹਿਸਤਾ ਕਰਦੇ ਹਾਂ ਸੜ ਨਾ ਜਾਵੇ। ਅਤੇ ਜੀਰਾ ਅਤੇ ਅਮਚੂਰ ਇਹ ਫਿਰ ਹੋਰ ਪਾਇਆ ਮੈਂ ਥੋੜ੍ਹਾ ਜਿਹਾ, ਖੱਟੀ ਖੱਟੀ ਅੱਛੀ ਲੱਗਦੀ ਹੈ, ਦੇਖੋ ਬਿਲਕੁਲ ਅੱਧੀ ਰਹਿ ਗਈ ਹੈ ਭਿੰਡੀ, ਗੱਲ ਤਾਂ ਸਵਾਦ ਦਾ ਹੈ, ਅੱਧਾ ਕਿਲੋ ਭਿੰਡੀ ਤੁਹਾਡੇ ਅੰਕਲ ਨੇ ਪੂਰੀ ਆਣੀ ਹੈ, ਜੇ ਸੱਚੀ ਮੁੱਚੀ ਇਹਨਾਂ ਅੱਗੇ ਡੋਂਗਾ ਰੱਖਤਾ ਜਾਵੇ ਨਾ ਇਹ ਇੰਨੀ ਵੀ ਨਹੀਂ ਦਿੰਦੇ। ਲਓ ਜੀ ਫਿਰ ਲੰਚ ਕਰਨਾ ਹੈ ਤਾਂ ਲੰਚ ਤਾਂ ਪੂਰਾ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਹੈਂ ਅਸੀਂ ਜੀ ਮੈਂ ਹੁਣ ਕੀ ਕੀਤਾ ਵੀ ਰੋਟੀਆਂ ਤਿੰਨ ਚਾਰ ਇਹਦੇ ਤਿੰਨ ਬਣ ਜਾਂਦੀਆਂ ਨੇ, ਛੋਟੀਆਂ ਛੋਟੀਆਂ ਵੇਲਣੀਆਂ ਨੇ ਅਤੇ ਅਸੀਂ ਇਹਦੇ 'ਤੇ ਪਕਾ ਕੇ ਖਾਵਾਂਗੇ। ਲਓ ਜੀ ਬਹੁਤ ਸੋਹਣੀਆਂ ਪਰੌਂਠੀਆਂ, ਅੱਜ ਅਸੀਂ ਨਾਸ਼ਤਾ ਨਹੀਂ ਕੀਤਾ ਲੰਚ ਕਰ ਰਹੇ ਹਾਂ, ਅਤੇ ਲੰਚ 'ਚ ਅਸੀਂ ਛੋਟੀਆਂ ਛੋਟੀਆਂ ਤਵੇ ਦੀਆਂ ਪਰੌਂਠੀਆਂ ਖਾ ਰਹੇ ਹਾਂ ਬਿਨਾਂ ਚੋਪੜੇ। ਲਓ ਜੀ ਰੋਟੀਆਂ ਦੋਨੋਂ ਪਾਸਿਓਂ ਇੰਨੀਆਂ ਸੋਹਣੀਆਂ ਸੋਹਣੀਆਂ
ਮਾਂ ਨੂੰ ਮਾਂ ਦੀ ਯਾਦ ਆ ਰਹੀ, ਮਾਂ ਦੀ ਬਹੁਤ ਯਾਦ ਆ ਰਹੀ ਹੈ, ਜਿਹੜੀ ਇਹੋ ਜਿਹੀਆਂ ਸਾਨੂੰ ਚੀਜ਼ਾਂ ਬਣਾ ਕੇ ਪਕਾ ਕੇ ਖਵਾਉਂਦੀ ਸੀ ਅਤੇ ਮਜ਼ੇਦਾਰ। ਪਰੌਂਠੇ ਬੀਬੀ ਦੇ ਬੜੇ ਅੱਛੇ ਹੁੰਦੇ, ਇੱਦਾਂ ਸੇਕ ਲੈਂਦੇ ਹਾਂ। ਸਾਡੀ ਬੀਬੀ ਜਿਹੜੀ ਇਹਨਾਂ ਦੀ ਬੀਬੀ ਹੈ ਨਾ, ਮੇਰੀ ਸੱਸ ਰਾਮਪੁਰੇ ਵਾਲੀ, ਉਹ ਸੇਕਦੀ ਸੀ ਗੋਲਿਆਂ ਤੇ, ਗੋਲਿਆਂ ਦਾ ਸੇਕਦੀ ਸੀ ਨਾ, ਉਹ ਸੇਕਦੀ ਸੀ ਛੱਟੀਆਂ ਦੀ ਉਹਦੇ ਤੇ, ਰੋਟੀਆਂ ਬਣਦੀਆਂ ਸੀ ਕਮਾਲ ਦੀਆਂ, ਭਾਵੇਂ 10 ਖਾ ਲਓ ਰੱਜ ਨਹੀਂ ਸੀ ਆਉਂਦਾ। ਹਾਂ ਬੜੀਆਂ ਅੱਛੇ ਦੇਖੀਆਂ ਜੇ ਖੁਸ਼ਕ ਪਰਾਂਠੀਆਂ ਤੇ ਗੋਲ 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 ਤਾਂ ਹੁੰਦੇ ਆ ਹੀ ਆ, ਨਿੱਕੀਆਂ ਗੋਲ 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 ਤੇ ਪੋਲੀਆਂ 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 ਹੈ ਨਾ, ਇਹ ਕਿਉਂਕਿ ਇਹ ਪਰਾਂਠੀ ਹੈ, ਪਰਾਂਠੀ ਪੋਲੀ ਹੋਣੀ ਚਾਹੀਦੀ ਹੈ, ਠੀਕ ਹੈ ਨਾ। ਚਲੋ ਫਿਰ ਖਾਣਾ ਸ਼ੁਰੂ ਕਰ, ਕੀ ਖਾਓਗੇ? ਕੀ ਖਾਓਗੇ? ਮਿਰਚਾਂ ਸਿਰਕੇ ਵਾਲੀਆਂ, ਇਹ ਵੀ ਕਰਦੀਆਂ ਹੀ ਨੇ, ਇਹ ਸੁਰਜੀਤ ਲਿਆਇਆ ਸੀ ਨਾ, ਉਹ ਪਾਈਆਂ ਸੀ। ਲੋ ਫੜੋ ਖਾਓ ਫਿਰ, ਕਿਹੜੀ ਖਾਣੀ ਤੇ ਸਵਾਦ ਆਏਗਾ ਕਿ ਕੋਈ ਨਾ। ਟਾਈਮ ਹੋ ਗਿਆ ਬੜਾ ਕਿ ਨਹੀਂ ਹੋਇਆ ਅਜੇ? ਹੋ ਗਿਆ, ਲੰਚ ਟਾਈਮ ਹੋ ਗਿਆ। ਵਾਹ, ਇੱਕ ਤਾਂ ਪਨੀਰ ਲਾਜਵਾਬ ਹੈ, ਮਜ਼ੇਦਾਰ। ਹੁਣ ਵੀ ਪਨੀਰ ਇਟਸੈਲਫ, ਹਾਂ ਪਨੀਰ ਵੈਸੇ ਵਧੀਆ ਸੂਰ ਤੋਂ ਆਇਆ ਹੋਇਆ, ਹਾਂ ਹਰਮਨ ਸਵੀਟਸ ਦਾ ਪਨੀਰ, ਪਨੀਰ ਜਿਹੜਾ ਅੰਕਲ ਖਾਂਦੇ ਆ, ਹਾਂ ਤੇ ਭਿੰਡੀ ਜਿਹੜੀ ਹੈ ਮੰਡੀ ਚੋਂ ਲਿਆਉਂਦੀ, ਮੰਡੀ ਦੀ ਉਹ ਵੀ ਤਾਂ ਉਸੀ ਉਹ ਵੀ ਹੈ ਖੇਤ ਚੋਂ ਆਈ ਸਿੱਧੀ। ਕੀ ਭਿੰਡੇ ਨੂੰ ਮੈਂ ਵਿਚਾਰੀ ਨੂੰ ਸੁੰਗੜਾ ਸੁੰਗੜਾ ਕੇ ਕੀ ਕਰ ਛੱਡਿਆ, ਬਹੁਤ ਮੈਂ ਇਹ ਜੀ ਸਾਡਾ ਲੰਚ, ਤੁਸੀਂ ਵੀ ਕਰੋ, ਬੱਚਿਆਂ ਨੂੰ ਕਰਾਓ। ਇਹ ਭਿੰਡੀ, ਇਹ ਅਰਬੀ ਤੁਸੀਂ ਬੱਚਿਆਂ ਨੂੰ ਸਕੂਲ ਦੇ ਵਿੱਚ ਪਰਾਂਠੀ ਨਾਲ ਦਿਓਗੇ, ਮਤਲਬ ਵੀ ਨਾ ਖਾ ਕੇ ਆਉਣ, ਇਹ ਨਹੀਂ ਹੁੰਦਾ। ਭਿੰਡੀ ਅਤੇ ਪਨੀਰ, ਮਜ਼ੇਦਾਰ, ਰਾਈਟ? ਬਹੁਤ ਸ਼ੁਕਰੀਆ, ਮਿਹਰਬਾਨੀ। ਬਾਕੀ ਤਾਂ ਦੇਖੋ ਅਤੇ ਸ਼ੇਅਰ ਵੀ ਕਰ ਦਿਓ, ਕਰ ਦਿਓ। ਥੈਂਕ ਯੂ।